ਬਾਰੇ ਤਾਂ ਬੀਬਾ ਰੱਬ ਜਾਣਦਾ, ਜ਼ਿੰਦਗੀ ਜਿਉਣੀ ਕਿਵੇਂ ਹੈ ਜੱਟ ਨੂੰ ਪਤਾ। ਤੇ ਇਹ ਜੱਟ ਹੋਰ ਕੋਈ ਨਹੀਂ ਹੈ, ਇਹ ਜੱਟ ਹੈ ਸਾਡੀ ਪੰਜਾਬੀ ਇੰਡਸਟਰੀ ਦਾ ਸੁਪਰ ਸਟਾਰ ਗਿੱਪੀ ਗਰੇਵਾਲ। ਜੀ ਹਾਂ, ਗਿੱਪੀ ਗਰੇਵਾਲ ਜਿੱਥੇ ਸਾਨੂੰ ਲਗਾਤਾਰ ਆਪਣੇ ਪ੍ਰੋਜੈਕਟਸ ਲਈ ਐਕਸਾਈਟਿਡ ਕਰ ਰਹੇ ਨੇ ਤੇ ਆਪਣੇ ਪ੍ਰੋਜੈਕਟਸ ਦੇ ਨਾਲ ਐਂਟਰਟੇਨ ਕਰ ਰਹੇ ਨੇ, ਉੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ 28 February ਨੂੰ ਮੂਵੀ ਰਿਲੀਜ਼ ਹੋਣ ਜਾ ਰਹੀ ਹੈ ਇੱਕ ਸੰਧੂ ਹੁੰਦਾ ਸੀ, ਜਿਸ ਦਾ ਟ੍ਰੇਲਰ ਅਸੀਂ ਰੀਸੈਂਟਲੀ ਹੀ ਇੰਜੋਏ ਕੀਤਾ ਤੇ ਉਸਦੇ ਟ੍ਰੇਲਰ ਨੂੰ ਦੇਖਣ ਤੋਂ ਬਾਅਦ ਅਸੀਂ ਉਸ ਮੂਵੀ ਨੂੰ ਦੇਖਣ ਲਈ ਹੋਰ ਵੀ ਐਕਸਾਈਟਿਡ ਹੋ ਗਏ ਹਾਂ। ਤੇ ਇਹ ਤੇ ਹੀ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਸ ਮੂਵੀ ਦੇ ਪਹਿਲੇ ਗਾਣੇ ਦਾ ਟਾਈਟਲ ਅਤੇ ਰਿਲੀਜ਼ਿੰਗ ਡੇਟ ਅਨਾਊਂਸ ਕਰ ਦਿੱਤੀ ਗਈ ਹੈ। ਇਹ ਗਾਣਾ ਰਿਲੀਜ਼ ਹੋ ਰਿਹਾ ਹੈ 7 February ਨੂੰ। ਇਸ ਗਾਣੇ ਦਾ ਟਾਈਟਲ ਹੈ ਚਰਚੇ। ਆਓ ਤੁਸੀਂ ਚੈੱਕ ਕਰੋ ਇਸ ਗਾਣੇ ਦੇ ਆਫੀਸ਼ੀਅਲ ਪੋਸਟਰ ਨੂੰ। ਹੁਣ ਜੇ ਆਪਾਂ ਗੱਲ ਕਰੀਏ ਇਸ ਗਾਣੇ ਦੇ ਕ੍ਰੈਡਿਟਸ ਦੀ, ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਇਸ ਗਾਣੇ ਨੂੰ ਗਾਇਆ ਜਾ ਰਿਹਾ ਹੈ ਗਿੱਪੀ ਗਰੇਵਾਲ ਤੇ ਸ਼ਿਪਰਾ ਗੋਇਲ ਵੱਲੋਂ, ਤੇ ਉੱਥੇ ਇਸ ਗਾਣੇ ਨੂੰ ਲਿਖਿਆ ਗਿਆ ਹੈ ਹੈਪੀ ਰਾਏ ਕੋਟੀ ਵੱਲੋਂ, ਤੇ ਇਸ ਗਾਣੇ ਨੂੰ ਮਿਊਜ਼ਿਕ ਦੇਣਗੇ ਦੇਸੀ ਕ੍ਰਿਊ। ਜਿਸ ਤਰ੍ਹਾਂ ਅਸੀਂ ਸਾਰੇ ਇਸ ਮੂਵੀ ਨੂੰ ਦੇਖਣ ਲਈ ਬੜੇ ਐਕਸਾਈਟਡ ਹਾਂ, ਮੈਨੂੰ ਪੂਰੀ ਉਮੀਦ ਹੈ ਕਿ ਇਸ ਗਾਣੇ ਦੇ ਪੋਸਟਰ ਨੂੰ ਦੇਖਣ ਤੋਂ ਬਾਅਦ ਤੁਸੀਂ ਸਾਰੇ ਇਸ ਗਾਣੇ ਲਈ ਵੀ ਹੋਰ ਐਕਸਾਈਟਡ ਹੋ ਗਏ ਹੋਵੋਗੇ। ਇੱਥੇ ਹੁਣ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿੱਥੇ ਇਸ ਗਾਣੇ ਨੂੰ ਗਾਉਣ ਵਾਲੇ ਨੇ ਸ਼ਿਪਰਾ ਗੋਇਲ ਤੇ ਗਿੱਪੀ ਗਰੇਵਾਲ, ਤੇ ਜਿੱਥੇ ਇਸ ਗਾਣੇ ਦਾ ਟਾਈਟਲ ਹੈ ਚਰਚੇ, ਮੈਨੂੰ ਤਾਂ ਲੱਗ ਰਿਹਾ ਕਿ ਸਾਨੂੰ ਇਹ ਗਾਣਾ ਬਹੁਤ ਜ਼ਿਆਦਾ ਐਂਟਰਟੇਨ ਕਰਨ ਵਾਲਾ ਹੈ ਤੇ ਇੱਕ ਗਾਣਾ ਸੁਪਰ ਹਿੱਟ ਵੀ ਜਾਣ ਵਾਲਾ ਹੈ। ਹੁਣ ਇੱਥੇ ਜੇ ਅਸੀਂ ਗੱਲ ਕਰੀਏ ਇਸ ਮੂਵੀ ਦੀ, ਤਾਂ ਤੁਹਾਨੂੰ ਮੈਂ ਦੱਸ ਦੇਵਾਂ ਇਸ ਮੂਵੀ ਨੂੰ ਡਾਇਰੈਕਟ ਕੀਤਾ ਗਿਆ ਹੈ ਰਾਕੇਸ਼ ਮਹਿਤਾ ਵੱਲੋਂ, ਉੱਥੇ ਇਸ ਮੂਵੀ ਨੂੰ ਪ੍ਰੋਡਿਊਸ ਕੀਤਾ ਹੈ ਬੱਲੀ ਸਿੰਘ ਕੱਕੜ ਨੇ। ਇਸ ਮੂਵੀ ਵਿੱਚ ਸਾਨੂੰ ਨਜ਼ਰ ਆਉਣ ਵਾਲੇ ਨੇ ਗਿੱਪੀ ਗਰੇਵਾਲ, ਨੇਹਾ ਸ਼ਰਮਾ, ਬਬਲ ਰਾਏ, ਰੋਸ਼ਨ ਪ੍ਰਿੰਸ, ਰਘਵੀਰ ਬੋਲੀ ਅਤੇ ਕਈ ਹੋਰ ਸੁਪਰਸਟਾਰਸ। ਅਤੇ ਇਸ ਮੂਵੀ ਨੂੰ ਪ੍ਰੈਜੈਂਟ ਕੀਤਾ ਜਾ ਰਿਹਾ ਹੈ ਗੋਲਡਨ ਬ੍ਰਿਜ ਫਿਲਮਸ ਐਂਡ ਐਂਟਰਟੇਨਮੈਂਟ ਪ੍ਰਾਈਵੇਟ ਲਿਮਿਟਡ ਵੱਲੋਂ, ਜਿੱਥੇ 7 February ਨੂੰ ਅਸੀਂ ਸਾਰੇ ਚਰਚੇ ਗਾਣੇ ਨੂੰ ਇੰਜੋਏ ਕਰਨ ਵਾਲੇ ਹਾਂ। ਉੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਲਦ ਹੀ ਗਿੱਪੀ ਗਰੇਵਾਲ ਵੱਲੋਂ ਆਪਣੇ ਇਸ ਮੂਵੀ ਦਾ ਇੱਕ ਹੋਰ ਗਾਣਾ ਰਿਲੀਜ਼ ਕੀਤਾ ਜਾਵੇਗਾ, ਜਿਸ ਗਾਣੇ ਨੂੰ ਲਿਖਿਆ ਗਿਆ ਹੈ ਜਾਨੀ ਵੱਲੋਂ ਤੇ ਉਸ ਗਾਣੇ ਨੂੰ ਗਾਉਣਗੇ ਬੀ ਪ੍ਰਾਂਤ। ਜੀ ਹਾਂ, ਇਸ ਗੱਲ ਦੀ ਇਨਫੋਰਮੇਸ਼ਨ ਕੁਝ ਪਹਿਲਾਂ ਹੀ ਸਾਨੂੰ ਦਿੱਤੀ ਸੀ ਗਿੱਪੀ ਗਰੇਵਾਲ ਨੇ, ਜਿੱਥੇ ਉਹਨਾਂ ਨੇ ਆਉਣ ਵਾਲੇ ਇਸ ਗਾਣੇ ਦਾ ਟਾਈਟਲ ਵੀ ਸਾਡੇ ਨਾਲ ਸ਼ੇਅਰ ਕੀਤਾ ਸੀ। ਉਸ ਗਾਣੇ ਦਾ ਟਾਈਟਲ ਹੋਵੇਗਾ ਗਾਲਿਬ। ਸੋ ਮੈਨੂੰ ਪੂਰੀ ਉਮੀਦ ਹੈ ਕਿ ਜਿੱਥੇ ਅਸੀਂ 28 February ਨੂੰ ਇਸ ਮੂਵੀ ਨੂੰ ਇੰਜੋਏ ਕਰਾਂਗੇ, ਉੱਥੇ ਹੀ ਇਸ ਮੂਵੀ ਨੂੰ ਇੰਜੋਏ ਕਰਨ ਤੋਂ ਪਹਿਲਾਂ ਅਸੀਂ ਇਸ ਮੂਵੀ ਦੇ ਗਾਣਿਆਂ ਨੂੰ ਵੀ ਖੂਬ ਇੰਜੋਏ ਕਰਾਂਗੇ। ਸੋ ਮੈਂ ਤਾਂ ਬਹੁਤ ਐਕਸਾਈਟਡ ਹੋ ਗਈ ਹਾਂ ਸ਼ਿਪਰਾ ਗੋਇਲ ਤੇ ਗਿੱਪੀ ਗਰੇਵਾਲ ਦੀ ਆਵਾਜ਼ ਵਿੱਚ ਇਸ ਚਰਚੇ ਗਾਣੇ ਨੂੰ ਸੁਣਨ ਲਈ। ਤੁਸੀਂ ਕਿੰਨੇ ਐਕਸਾਈਟਡ ਹੋ ਗਏ ਹੋ ਮੈਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਬਾਲੀਵੁੱਡ ਅਤੇ ਬਾਲੀਵੁੱਡ ਨਾਲ ਜੁੜੀਆਂ ਅਜਿਹੀਆਂ ਲੇਟੈਸਟ ਅਪਡੇਟ ਜਾਣਨ ਲਈ ਸਬਸਕ੍ਰਾਈਬ ਕਰੋ ਸਾਡਾ ਯੂਟਿਊਬ ਚੈਨਲ gabru.com, ਪ੍ਰੈਸ ਦਾ ਬੈਲ ਆਈਕਨ ਟੂ ਨੈਵਰ ਮਿਸ ਅ ਵੀਡੀਓ ਫਰਮ ਗਬਰੂ। ਬਹੁਤ ਇੰਪੋਰਟੈਂਟ ਸੂਚਨਾ, ਬਾਲੀਵੁੱਡ ਤੇ ਬਾਲੀਵੁੱਡ ਦੀਆਂ ਲੇਟੈਸਟ ਅਪਡੇਟਸ ਵਾਸਤੇ ਪੰਜਾਬ ਦਾ ਪਹਿਲਾ ਪਾਕਟ ਟੀਵੀ ਤੇ ਗਬਰੂ ਲਾਈਵ ਟੀਵੀ ਦੇਖਣ ਵਾਸਤੇ ਇਹ ਹੈ ਗਬਰੂ ਦੀ ਮੋਬਾਈਲ ਐਪ। ਹੁਣੇ ਇੰਸਟਾਲ ਕਰੋ ਗਬਰੂ ਐਪ, ਕਰ ਲੋ ਡਾਊਨਲੋਡ ਤੇ ਐਂਟਰਟੇਨਮੈਂਟ ਇੰਜੋਏ ਕਰੋ ਲਾਈਵ ਜਿੱਥੇ ਮਰਜ਼ੀ।